الله الرحمن الرحيم اللهم كن لوليك الحجة ابن الحسن عليه السلام دیا دینارو بھرنا دی جاگیر عباس بیبیا دی دوروں نے میں بھرنا گن گن ونیا غازی رو کے آدھے اللہ دے جہان وچ کوئی جرنیل وکھا جڑا طاقت رکھ دوے تے نہ لڑیا ہوے ਆਦਮੀਆਂ ਦੇ ਵੰਡੇ ਦਵੈਣ ਬੀਬੀਆਂ ਦੇ ਅੱਬਾ ਸਵਾਲ ਦੁਹਰਾ ਮੈਲੀ ਜੀ ਜਵਾਬ ਦੇਵਾਂ ਹੱਥ ਬਣ ਗਿਆ ਦੈ ਕੋਈ ਜਰਨੈਲ ਲਿਖਾਓ ਜਿਹੜਾ ਤਾਕਤ ਰੱਖਦਾ ਹੋਵੇ ਤੇ ਨਾ ਲੜਿਆ ਹੋਵੇ ਬੀਬੀਆਂ ਦੇ ਨੇੜੇ ਆ ਤੈਨ ਜਰਨੈਲ ਲਿਖਾਵਾ ਇੱਕ ਜਰਨੈਲ ਆ ਮਦੀਨੇ ਦਾ ਸ਼ਹਿਰਾ ਏਡੀ ਤਾਕਤ ਰੱਖਦਾ ਉਹਦੀ ਉਂਗਲੀ ਨਾਲ ਸੂਰਜ ਚੜਦਾ ਵੀ ਹਾ ਉਹਦੀ ਉਂਗਲੀ ਨਾਲ ਸੂਰਜ ਲਹਾਂਦਾ ਵੀ ਆ ਮੁਸਲਮਾਨ ਉਹਦੀ ਬੀਵੀ ਨੂੰ ਮਾਰਦੇ ਰਹ ਨਹੀਂ ਆਇਆ ਜਿਸ ਮਾਤਮ ਨਹੀਂ ਕੀਤਾ ਲੋਕਾਂ ਉਹਦੇ ਦਰਵਾਜ਼ੇ ਨੂੰ ਭਾ ਲਾਇਓ ਨਾ ਲੜਿਆ ਜਿਹੜੇ ਅਲੀ ਉਨ ਵਲੀ ਉੱਲਾ ਦੇ ਕਾਇਲ ਮੁਸਲਮਾਨਾਂ ਗੱਲ ਚ ਰਸੀਆਂ ਪਾ ਲਈਆ ਉਹ ਨਾ ਲੜਿਆ ਗਾਲੀ ਆਦ ਕੌਣ ਬੀਬੀਆ ਦੇ ਬਾਬਾ ਅਲੀਆ ਯਾ ਜ਼ਹਰਾ ਯਾ ਜ਼ਹਰਾ ਯਾ ਜ਼ਹਰਾ ਆਵਾਜ਼ਾਂ ਦਾ ਨਹੀਂ ਲੜਿਆ ਬਾਬੇ ਦਾ ਸਬਰ ਸਾਹਮਣੇ ਰੱਖ ਬਾਸ ਹਾਏ ਕਰਕੇ ਰੋਵਣ ਵਾਲਿਆ ਭੈਣਾ ਰੋ ਕੇ ਪਈਆ ਦੇ ਰੁਕਈਆ ਸਾਡੀ ਮਰਜ਼ੀ ਹੈ ਅਸੀਂ ਜਾਣਦੀਆਂ ਗਾਜ਼ੀ ਵੱਲਣਾ ਕੋਈ ਨਹੀਂ ਰੋ ਕੇ ਪਈਆ ਦੀਆਂ ਸਾਡੀ ਮਰਜ਼ੀ ਹੈ ਭਾਵੇਂ ਪੁੱਤਰਾਂ ਦੀ ਮੌਤ ਖਾ ਗਈ ਹੈ ਆਪਣੇ ਮਾਣ ਫਿਰਾ ਨੂੰ ਅਸੀਂ ਆਪ ਤੁਰਨਾ ਹੈ ਮੇਰੀ ਮਾਤਮੀ ਨਾਲ ਗੱਲ ਹੈ ਜ਼ੈਨਬ ਆ ਕੇ ਛੱਤ ਪਾਇਆ ਹੈ ਲਾਹੌਰ ਵਾਲੀ ਮਲਕਾ ਰੱਖਾ ਵਿੱਚ ਹੱਥ ਪਾਏ ਰੋ ਰੋ ਕੇ ਆਦੀ ਚੜਾ ਭੈਣਾ ਚੜਾ ਵੈਣ ਯਾਦ ਹਰ ਆਵਾਜ਼ਾਂ ਦਾ ਚੜਾ ਬਾਬੇ ਅਲੀ ਦੀ ਤਸਵੀਰ ਅੱਬਾਸ ਜਿਹਦੇ ਮਜ਼ਹਬ ਵਿੱਚ ਮਾਤਮ ਜੈਦੇ ਅੱਬਾਸ ਘੋੜੇ ਤੇ ਚੜਿਆ ਅਲੀ ਦੀਆਂ ਧੀਆਂ ਪੱਥਰਾਂ ਦਾ ਮਾਤਾ ਅਕਬਰ ਟੁਰਿਆ ਹਰ ਬੀਬੀਆਂ ਦੀ ਆਈ ਵਾ ਮੁਹੰਮਦਾ ਕਾਸਿਮ ਟੁਰਿਆ ਹਰ ਬੀਬੀਆਂ ਦੀ ਆਈ ਵਾ ਹਸਨਾ ਜਡਾ ਗਾਜ਼ੀ ਘੋੜੇ ਤੇ ਚੜਿਆ ਹਰ ਬੀਬੀਆਂ ਦੀ ਵਾ ਹਿਜਾਬ ਅੱਠ ਮੁਹਰਮ ਹੈ ਅੱਠ ਮੁਹਰਮ ਹੈ ਉਸੇ ਦਾ ਦਿਨ ਹੈ ਮੈਂ ਸਦਕੇ ਆ ਜਾਵਾ ਅੱਬਾਸ ਦਾ ਘੋੜਾ ਨਹੀਂ ਪਿਆ ਟੁਰਦਾ ਲੱਗਦਾ ਆਈ ਗਾਜ਼ੀ ਸਰਕਾਰ ਦਾ ਜਨਾਜ਼ਾ ਵਧਾ ਟੁਰਦਾ ਹੈ ਉਹ ਮੈਂ ਮਰ ਜਾਵਾਂ ਮੈਂ ਜੁਮਲਾ ਨਾ ਪੜਾ ਹਰ ਘਰ ਚ ਬਖਤਾਂ ਵਾਲਾ ਬੰਦਾ ਹੁੰਦਾ ਹੈ ਮੈਂ ਦੁਆ ਮੰਗਦਾ ਸ਼ਾਲਾ ਕਿਸੇ ਭੈਣ ਦਾ ਮਾਣ ਵਾਲਾ ਫਿਰਾ ਨਾ ਮਰੀ ਜਾਵੇ ਮੈਨੂੰ ਆਪਣੇ ਬਚਪਨ ਦੀ ਗੱਲ ਯਾਦ ਹੈ ਹਸਨ ਨਾਮੀ ਜਵਾਨ ਆਈ ਲਾਲੀਆਂ ਵੇ ਦੁਸ਼ਮਣਾ ਕਤਲ ਕਰ ਦਿੱਤਾ ਮੇਰਾ ਬਚਪਨ ਆ ਢੇਰ ਸਾਰੀਆਂ ਭੈਣਾਂ ਦਾ ਬਖਤਾਂ ਵਾਲਾ ਫਿਰਾ ਆਈ ਜਿਹੜੇ ਵੇਲੇ ਫਿਰਾ ਦਾ ਜਨਾਜ਼ਾ ਕਦੀ ਭੈਣਾਂ ਨੂੰ ਬਾਹਰ ਕਦਮ ਲਾਈ ਰੱਖਣ ਦਿੰਦਾ ਹਰ ਵੇਲੇ ਭੈਣਾਂ ਡਰਦੀਆਂ ਐਨ ਹਯਾ ਕਰਦੀਆਂ ਐਨ ਜਿਹੜੇ ਵੇਲੇ ਜਨਾਜ਼ਾ ਚਾ ਕੇ ਟੁਰਨ ਲੱਗੇ ਭੈਣਾਂ ਗੇਟ ਬੰਦ ਕਰ ਲਿਆ ਉਹਨਾਂ ਬਿਰਾਦਰੀ ਨੂੰ ਆਖਿਆ ਇਹ ਤੁਰਿਆ ਵੈਂਦਾ ਹੈ ਭੈਣਾਂ ਕਹਿੰਦੇ ਹਵਾਲੇ ਸਿਰ ਤੇ ਮਾਤਮ ਦਾ ਪੁਰਸਾ ਜਦਾ ਗਾਜ਼ੀ ਘੋੜਾ ਟੋਰਿਆ ਜ਼ੈਨਬ ਚਾਦਰ ਲਹਾਈਏ ਫਿਰਾ ਦੇ ਸਾਹਮਣੇ ਹੱਥ ਬੰਨ ਕੇ ਆਦੀਏ ਜੇ ਵੈਂਦਾ ਹੈ ਤਾਂ ਵੰਜਵੇ ਗਾਜ਼ੀ ਇੱਕ ਮਿੰਨਤ ਭੈਣਾ ਤੇ ਲਾਈ ਵਾਂਜ ਸਿਰ ਤੇ ਮਾਤਮ ਦਾ ਪੁਰਸਾ ਰੋ ਕੇ ਆਦੀਏ ਕੱਲ ਮਿਲਣੇ ਨੇ ਜ਼ੇਵਾਰ ਗੱਲ ਮਿਲਣੇ ਨੇ ਜ਼ੇਵਾਰ ਯਾ ਲਹਰਾ ਗੱਲ ਮਿਲਣੇ ਨੇ ਜ਼ੇਵਾਰ ਕੈਦੀਆਂ ਵਾਲੇ ਕਿਵੇਂ ਪਾਵਣੇ ਨਾ ਪੂਰਾ ਬੰਦ ਸੁਣਿਆ ਏ ਲਾਹੌਰ ਵਾਲੀ ਮਲਕਾ ਦੀਏ ਕਿਵੇਂ ਟੁਰਨਾ ਏ ਸੌੜੀਆਂ ਗਲੀਆਂ ਵਿੱਚ ਵੋ
ਭਾਈਵਾਂ ਚ ਬਹਿਣਾ ਦੀਆਂ ਇਨ ਕਿਵੇਂ ਬੋਲਣਾ ਹੈ ਨਾਲ ਮਰਹਬਾ ਚੱਲ ਆਪਣੇ ਥੱਕ ਤਾਂ ਹੋ ਗਏ ਪੜੀਏ ਭੈਣ ਰਵਾਵਣ ਮਕਸਦ ਮਾਰਨ ਮਕਸਦ ਨਹੀਂ ਸ਼ੀਆ ਸੁਨੀ ਜਵਾਨਾ ਉਹ ਕਿਆਮਤ ਦਾ ਮੰਜ਼ਰ ਆ ਅੱਬਾਸ ਦਾ ਘੋੜਾ ਫੁਰਾਤ ਆਇਆ ਕਿਤਾਬ ਅਲਾ ਲਿਖਦਾ ਹੈ ਦਰਿਆ ਤੇ ਵਹਿੰਦਿਆਂ ਤਾਈ ਨਾ ਕਹਿ ਗਾਜ਼ੀ ਤੇ ਹਮਲਾ ਕੀਤਾ ਹੈ ਨਾ ਅੱਬਾਸ ਕਹਿ ਤੇ ਹਮਲਾ ਕੀਤਾ ਹੈ ਇਤਨੀ ਦਹਿਸ਼ਤ ਆਈ ਤੇਰੇ ਪੀਰ ਦੇ ਕਿਨਾਰਾ ਸਾਫ਼ ਹੁੰਦਾ ਕੀ ਹੈ ਅੱਬਾਸ ਮਸ਼ਕ ਭਰ ਕੇ ਘੋੜੇ ਦੀ ਜ਼ੀਨ ਤੇ ਚੜਿਆ ਹੈ ਅੱਬਾਸ ਮਸ਼ਕ ਬਾਜ਼ੂਆਂ ਤੇ ਪਾਈਏ ਹੁਸੈਨ ਟਿੱਬੇ ਤਵੇ ਦੇ ਪੈਰ ਪਰ ਮੈਂ ਅੱਬਾਸ ਜਲਦੀ ਆ ਜਾ ਆ ਜਾਓ ਮੇਰਾ ਮਾਣ ਫਿਰਾ ਭੈਣਾ ਗਸ਼ ਕਰ ਗਈਆ ਨੇ ਉਮਰ ਇਬਨ ਸਾਦ ਹਰਾਮੀ ਆਦ ਯਕਦਮ ਹਮਲਾ ਕਰੋ ਸਾਰੀ ਫੌਜ ਗਾਜ਼ੀ ਨੂੰ ਘੇਰ ਲਓ ਮੇਰੀ ਮਾਤਮੀ ਨਾਲ ਗੱਲ ਅੱਬਾਸ ਘੋੜੇ ਤੇ ਚੜਿਆ ਹੈ ਫੌਜਾਂ ਨੇੜੇ ਲੱਗੀਆਂ ਕਈ ਹਜ਼ਾਰ ਕਮਾਨ ਗਾਜ਼ੀ ਵਾਲੇ ਪਾਸੇ ਮੂੰਹ ਕੀਤਾ ਹੈ ਅੱਬਾਸ ਹੁਸੈਨ ਅਲ ਮੂੰਹ ਕਰਕੇ ਆਦ ਆਖੇ ਤੇਰੇ ਅਕਬਰ ਦਾ ਬਦਲਾ ਇਹ ਕੋਈ ਮਾਤਮ ਕਰਨ ਵਾਲਿਆ ਇਹਨੋ ਤੀਰ ਟੁਰੇ ਨ ਪਹਿਲਾ ਤੀਰ ਗਾਜ਼ੀ ਦੀ ਆਖੇ ਚ ਲੱਗਾ ਆਇਆ ਹੀ ਨਹੀਂ ਜਿਸ ਮਾਤਮ ਨਹੀਂ ਕੀਤਾ ਤੀਰ ਦਾ ਲੱਗਣਾ ਹਾ ਅੱਬਾਸ ਹਕਲ ਮਾਰ ਕੇ ਆਦ ਅਸ਼ਲ ਤ੍ਰਿਖਾ ਟੋਰ ਯਾ ਜ਼ਹਰਾ ਯਾ ਜ਼ਹਰਾ ਯਾ ਜ਼ਹਰਾ ਬੜਾ ਲਹਣਾ ਅੱਬਾਸ ਦਾ ਬੜਾ ਲਹਣਾ ਜਿਹਦੇ ਘਰ ਤੇ ਗਾਜ਼ੀ ਸਰਕਾਰ ਦਾ ਲਮੇ ਬੈਣ ਸੁਣਿਆ ਹੈ ਬੱਕਰ ਬਿਨ ਵਾਇਲ ਹਰਾਮੀ ਨੇ ਇੱਕ ਵਾਰ ਕੀਤਾ ਸੱਜਾ ਬਾਜ਼ੂ ਕਲਮ ਹੋਇਆ ਤੇਰੀ ਹਾਏ ਨਿਕਲੀਏ ਤੇਰੀ ਹਾਏ ਨਿਕਲੀਏ ਹੁਸੈਨ ਦੀ ਅੱਖਾਂ ਕੇ ਹਨੇਰਾ ਹੋਇਆ ਹਜ਼ਰਤ ਅੱਬਾਸ ਸੱਜੇ ਬਾਜ਼ੂ ਤੂੰ ਮਸ਼ਕ ਲਹਾ ਕੇ ਖੱਬੇ ਬਾਜ਼ੂ ਤੇ ਮਸ਼ਕ ਪਾਈਏ ਜਿਨ੍ਹਾਂ ਘਰਾਂ ਤੇ ਰੋਮਣੇ ਫਰਮੈਂਦੇ ਨ ਅਸ਼ਲ ਤ੍ਰਿਕਾ ਬਾਜ ਸਕੀਨਾ ਪਿਆਸੀ ਹੈ ਇੱਕ ਜ਼ਾਲਿਮ ਨੇ ਵਾਰ ਕੀਤਾ ਹੈ ਖੱਬਾ ਬਾਜ਼ੂ ਕਲਮ ਹੋਇਆ ਹੁਣ ਲੁਕਾ ਨਹੀਂ ਸਕਦਾ ਦੰਦਾਂ ਦੇ ਨਾਲ ਗਾਜ਼ੀ ਮਸ਼ਕ ਚਾਹੀਏ ਅੱਬਾਸ ਮਸ਼ਕ ਆਪਣੇ ਸੀਨੇ ਹੇਠ ਕੀਤੀ ਹੈ ਅਸ਼ਲ ਦੇ ਕੰਨ ਤੇ ਮੂੰਹ ਰੱਖ ਕੇ ਆਦੈ ਮਰਦੈ ਤਾਂ ਮਰ ਜਾ ਮੈਨੂੰ ਸਕੀਨਾ ਦੇ ਖੇਮਿਆਂ ਲੈ ਜਾ ਗਾਜ਼ੀ ਦਾ ਝੁਕੇ ਹੋਇਆ ਸੇਰਾ ਇੱਕ ਹਰਾਮੀ ਲੋਹੇ ਦਾ ਗੁਰਜ ਸਾਰੇ ਚ ਮਾਰਿਆ ਹੈ ਮਾਤਮ ਦਾ ਪੁਰਸਾ ਹੁਣ ਗਾਜ਼ੀ ਆਦੈ ਹੁਣ ਖੇਮੇ ਨਹੀਂ ਹੁਣ ਫੌਜਾਂ ਦਾ ਟੋਰਾ ਫੌਜਾਂ ਦਾ ਨਾਮ ਆਇਆ ਹੈ ਹੁਸੈਨ ਬਾਈ ਵਧਾ ਕੇ ਆਦ ਮੈਥੋਂ ਦੂਰ ਨਾ ਵਾਂਝਾ ਨਹੀਂ ਤੁਰ ਸੰਗਦਾ ਯਾ ਜ਼ਹਰਾ ਤਰੁੱਟ ਕਮਰ ਗਰੀਬ ਦੀ ਗਈ ਹੈ ਮੈਂ ਜੀਂਦਾ ਨਹੀਂ ਮੇਰਾ ਚੰਨ ਗਾਦੇ ਹੈ ਮੇਰੀ ਲਾਸ਼ ਸੜੇਂਦੀ ਸ਼ੀਆਂ ਸਿਰ ਤੇ ਮਾਤਮ ਦਾ ਪੁਰਸਾ 9 ਲੱਖ ਗਾਜ਼ੀ ਨੂੰ ਮਾਰਨਾ ਸ਼ੁਰੂ ਕੀਤਾ ਹੈ ਵਾਵੈਲਾ ਤੇ ਕਰਬਲਾ ਵਿੱਚ ਕਿਆਮਤ ਦਾ ਮੰਜ਼ਰ ਆ ਸ਼ਿਮਰ ਕਮੀ ਨੇ ਆਖਿਆ ਢੋਲ ਮਾਰੋ 9 ਲੱਖ ਨੂੰ ਆਦਾ ਨੱਚੋ ਜੰਗ ਮੁੱਕ ਗਈ ਹੈ ਮਾਤਮ ਦਾ ਪੁਰਸਾ ਇਹ ਕਮੀ ਨਾ ਹੱਸ ਹੱਸ ਕੇ ਆਦਾ ਹੁਣ ਲੁੱਟਣੀ ਹੈ ਚਾਦਰ ਲੁੱਟਣੀਏ ਚਾਦਰਾ ਜ਼ੈਨਬ ਦੇ ਹਾਏ ਜਿਹੜੀ ਰਹਿ ਗਈ ਹੈ ਤਨਹਾਏ ਹੱਥ ਕੈਨ ਅਪਣਾਇਆ